لا الہ الا اللہ بقدرتك، لا الہ الا بحقك، حرمتك، لا الہ الا فرج برحمتك، لا الہ الا اللہ بقدرتك، لا الہ الا بحقك، حرمتك، لا الہ الا فرج برحمتك. بسم اللہ الرحمن الرحیم. رب انی مغلوب فانتصر بحق دم الحسین علیہ السلام. یا رب آل طہار دا صدقہ جمی حاضرین مجلس دی حاضری قبول فرما، خصوصاً بانیان مجلس، مومنین مجلس، منتظمین مجلس اور حاضرین مجلس دی تمام تر حاجات پورے فرما. ملت جعفریہ دے ہر فرد تحفظ فرما. سارے ملک پاکستان دی سالمیت کو برقرار رکھ. دہشت گردی تو محفوظ فرما. سرکار حجت ظہور فرما. صلوات و آواز بلند. اعوذ باللہ من الشیطان الرجیم. بسم اللہ سید نبی نبی القاسم محمد عرض کیتا ہے سجتا ہے چاند جیسے ستاروں کے ساتھ ساتھ. تشبیہ عرض کیتی ہے جی رات کو چند ستارے نال سجد ہے، چند ستارے نال جیسے خوبصورت لگتے ہیں. میں پیادہ سجتا ہے چاند جیسے ستاروں کے ساتھ ساتھ، ایسے ملک ہیں مزاروں کے ساتھ ساتھ. عرض کیتا ہے ہوتا ہے کربلا میں منور جب داخلہ، جنت بھی گھومتی ہے سواروں کے ساتھ ساتھ. ہاتھ کھڑا کر کے نارا ہے در بسم اللہ. بہت بڑی مہربانی، بہت بڑی مہربانی. میں جانتا مشکل میں انبیاء نے کہا یا علی مدد، جنوں بشر ملک نے کہا یا علی مدد. عرض کیتا ہے کیا کیا کہوں کہ طالب نصرت ہے کون کون، خیبر میں مصطفیٰ نے کہا یا علی مدد. نعرہ حیدر ہے. تھوڑی جی طرح باقی کمزور ہی رہیے وہ سیٹ ہو جائے، پھر میں مسائل شروع کرا. میں جاتا اقرار کر کے خون پہ زبانیں بدل گئیں، بدلی نمازیں اور آزانیں بدل گئیں. آج کی تے دیدار تی فروش بنے بیٹھے ہیں نظیر، اسلام تو وہی ہے دکانیں بدل گئی. نعرہ ہے جائش ہے. توجہ جناب دے،
نبیاں دا سلطان آخری حج کر کے مقام خم تے ہے، اور ذمہ داراں گزارش پہ کرتا اے رسالت معاف دا زندگی دا پہلا اور آخری حج ہے، سر واجے بھی ہے کہ وہ بھی صاحب استطاعت تے کہ جڑا فرد ہے اندے واسطے حج حج پہلا سب جو آخری پہلا حج کر کے رسول مقام خم دے آئے، توجہ جانا اعلان نبوت دے بعد رسالت معاب نے لوگاں کو پگ بدن سکھائی، دسترخوان دے آداب سکھائے، پوری توجہ چاہنا مسجد داخل ہون دے آداب سکھائے، سلام دا طریقہ دسے، رسالت باپ نے کھلی کچہری چ بہ کے دسے، دسترخوان تے باؤ تے ہاتھ کرو کو کہ شریف گھر چ باؤ تے اکھ کرو فرمایا جڑے اگن ٹر گئے انہوں نے انتظار کرو، بلاؤ جڑے پیچھے انہوں نے آمن دیو، اور فرمایا بیل چاہ گنو کوئی جڑی بوٹی اتنا سایہ بھی ہوئے وہ کوئی قطع کر لیو کہ آج میں عام اعلان کرنا ہے، توجہ چاہنا اگر رسول رک گئے حکم ہوئے تائیں کوئی کام نہیں کیتا جے آج والا کام نہ کیتا، اور قبلہ حکمان جی میں سختی ڈالا دیئے کہ اللہ نے سختی ڈالا ہے کہتا ہے کوئی کام نہیں کیتا جے آج والا کام نہ کیتا، سارے تیرے غالی خان ایک شاعر ہے اندر جڑا باپ آ جدہ میں کالج پڑھ گا اندر جو مالی ہاں سائر سائر شائر ہاں تے بیور وہابی ہاں اندر بیٹا ہے عزیز اکبر شاہد وہ اسانی سوسائٹی دوستی ویچ وہ علی ولی اللہ پڑھ ہے وہ مصوری کی تھی مقام خم قدیر دی سرائی کی اجتال حسین پادے حکم رسول سن کے رکے بے شمار اٹھ میدان دیوا دیا یہ میں رات را محسوس تھی مانے سا بسم اللہ صحیح حکم رسول سن کے رکے بے شمار اٹھ اٹھا تے ہن سوار کئی بے مہار اٹھ آئے آئے سرکی ادبے ذرا تھوڑا توجہ کرنی حکم رسول سن کے رکے بے شمار اٹھ اٹھا تے ہن سوار کئی بے مہار اٹھ اٹھ دی لینگویج جیڑی ہے نا بیٹا اٹھ بڑک دے گھوڑا ہڑک دے گائے بکری مڑ مڑا دیے ٹھیک ہے اور سنو حکم رسول سن کے رکے بے شمار اٹھ اٹھا تے ہن سوار کئی بے مہار اٹھ اٹھ جو ہن بڑکن لگے جو کیا ہے بڑکن لگے جو کیا ہے جو ہن بے قرار اٹھ جھگ مار مار بہ گئے بھوئیں تے لچار اٹھ
ਜਾਗਣਾ। ਕਈ ਲੋਕ ਪੇਸ਼ ਪੇਸ਼ ਹਨ ਹੁਸਨੋ ਅਦਬ ਦੇ ਵਿੱਚ, ਕਈ ਹਨ ਜੋ ਪੁਰ ਗਰੂਰ ਹਨ ਆਲੀ ਨਸਬ ਦੇ ਵਿੱਚ, ਮਸ਼ਹੂਰ ਹਾਂ ਮਗਰ ਸ਼ੁਤਰ ਕੀ ਨਾ ਗਜ਼ਬ ਦੇ ਵਿੱਚ, ਤਾਸੀਰ ਹੈ ਉਠ ਦੇ ਮਾਸ ਦੀ ਖੂਨੇ ਅਰਬ ਦੇ ਵਿੱਚ, ਮਕਾਰ ਜਾਨਵਰ ਦੀ ਹਾਂ ਫਿਤਰਤ ਸੁਜਾਣ ਦਾ, ਮਿੰਬਰ ਤਹੀ ਬਣਾਏ ਨਬੀ ਉਠ ਦੇ ਪਲਾਣ ਜ਼ਿੰਦਗੀ ਦੇ ਨਾਲ ਹੋਵੇ। ਫਰਮਾਇਆ ਉਹਦਾ ਉੱਠ ਦੇ ਪਲਾਂ ਨਾਲ ਆਉਂਦਾ ਨਾਲ ਆਉਂਦਾ, ਜਿਹਦੇ ਜਿਹਦੇ ਉੱਤੇ ਨਬੀ ਕੋ ਸ਼ੱਕਾ ਉਹਨਾਂ ਦੇ ਉੱਠਣ ਦੇ ਪਲਾਂ ਲਾ ਕੇ ਦਿੱਤਾ, ਪਰ ਉਹਨਾਂ ਦਾ ਮਿੰਬਰ ਬਣ ਗਿਆ। ਤਵੱਜੋ ਚਾਹਨਾ, ਦੇਖੋ ਮੈਂ ਹੀ ਸਮਝਾਵਾਂ ਬੱਚਿਆਂ ਨੂੰ। ਮਸਲ ਮੈਂ ਸਾਰੀ ਜ਼ਿੰਦਗੀ ਘੜੀ ਦਾ ਇਸਤੇਮਾਲ ਨਹੀਂ ਕੀਤਾ, ਪਰ ਸਾਹਮਣੇ ਮੈਂ ਕਦੀ ਘੜੀ ਨਹੀਂ ਬੱਧੀ। ਮੈਂ ਬਈ ਉਹਨੇ ਕੋਲ ਗਾੜੀ ਬੱਧਾ, ਬਾਈ ਜੀ ਗਾੜੀ ਦੀ ਵਾਹ ਕਿਸੇ ਟਾਈਮ ਤਜਾਵਜ਼ ਨਾ ਹੋ ਜਾਏ, ਇਹਨਾਂ ਮੈਂ ਗਾੜੀ ਦਿੱਤੀ, ਮੈਂ ਗਾੜੀ ਦੇਦਾ ਰਹੀ ਹਾਂ ਪੜਦਾ ਰਹੀ ਹਾਂ। ਆਹ ਮਜਲਿਸ ਹੋ ਗਈ ਹੈ ਇਤਫਾਕਨ ਖੁਸ਼ਕ, ਠੀਕ ਹੈ ਬੇਟਾ, ਬੰਦੇ ਇੱਕ ਇੱਕ ਦੋ ਦੋ ਚਾਰ ਚਾਰ ਹੋ ਕੇ ਮਜਲਿਸ ਜੋ ਖਿਸਕਣ ਲੱਗ ਗਏ, ਸਾਰੇ ਟੁਰ ਗਏ, ਹਾਲ ਖਾਰੀ ਹੋ ਗਏ। ਬਾਈ ਹੋ ਨਹੀਂ ਬੈਠੇ, ਖੜੀ ਜੋ ਮੇਰੇ ਕੋਲ ਹੈ, ਇਹ ਨਹੀਂ ਜਾ ਸਕਦੇ ਸਾਰਾ ਮਜਮਾ ਚਲਾ ਜਾਏ, ਖੜੀ ਮੇਰੇ ਕੋਲ ਹੈ। ਇਵੇਂ ਮੁਹੰਮਦ ਕੁਝ ਇਹਦੇ ਉੱਤੇ ਸ਼ੱਕ ਆ, ਉਹਨਾਂ ਦੇ ਉੱਠਾਂ ਦੇ ਪਲਾਣ ਲਾਏ, ਹਰ ਕੋਈ ਟੁਰ ਪਏ ਜਿਹਨਾਂ ਦੇ ਉੱਠਾਂ ਦੇ ਪਲਾਣ ਹਨ ਉਹ ਬੈਠੇ ਪਾਵਰ ਹੋਵੇ ਨਾ ਤੇ ਬੋਲ ਦੀਵਾਰਾਂ ਹੀ ਪਹੁੰਚ ਜਾਣ ਬੰਦਿਆਂ ਦੇ ਨਾਲ। ਆ ਬੇਟਾ ਨਿਹਾਇਤ ਮੂਡ ਨਾਲ ਮਜਲਿਸ ਬੈਠ ਜਾਣਾ, ਚੰਦ ਬੰਦੇ ਮੇਰੇ ਮਿਜ਼ਾਜ ਦੇ ਵਿੱਚ ਬੈਠਣ, ਫਿਰ ਆ ਅਲੀ ਕੁਸਰਨਾ ਹੈ ਬਾਜ਼ੂ ਬੁਲੰਦ ਕੀਤਾ ਸੀ ਜਨਾਬ ਅਲੀ ਦਾ, ਸਰਵਰ ਕਰ ਬਲਾਈ ਸਾਰਾ ਦੋਸਤ ਆ ਹੁਸਨ ਨਕਵੀ ਮਰਹੂਮ ਸਰਵਰ ਕਰ ਬਲਾਈ, ਇਹ ਸਾਰੇ ਇੱਕੋ ਗਰੁੱਪ ਹੈ, ਬਹੁਤ ਬੜਾ ਸ਼ਾਇਰ ਆ ਅਸਾ ਇਹਤਰਾਮਨ ਕਰ ਬਲਾਈ ਸਾਹਿਬ ਉਸਤਾਦ ਉਸਤਾਦ ਸਰੇ ਦੇ ਆਸ ਚੁੱਕੇ, ਹੀ ਵਾਜ ਮੋਸਟ ਸੀਨੀਅਰ ਗਰੁੱਪ ਸਾਰੇ ਤੋਂ ਬਹੁਤ ਸੀ ਜਾਣਾ ਹੁਸਨ ਨਕਵੀ ਉਸਤਾਦ ਸਰੇ ਦਾ। ਮੈਂ ਉਸਤਾਦ ਮੰਜ਼ਰ ਕੀ ਕਸ਼ੀ ਕੀਤੀ ਅਸੀਂ ਰਿਸਾਲਤ ਬਾਬ ਨੇ ਬਿਰਾਦ ਆਬਾਦ ਉਲਾਬ ਕੇ ਨਾ ਬੁਲੰਦ ਕੀਤਾ, ਮਰਹੂਮ ਦਾ ਫਿਕਰ ਹੈ ਸਰਵ ਕਰ ਬਲਾਈ ਸਾਹਿਬ ਦਾ ਕਿ ਕਦਰ ਦੇ ਹੱਥ ਵਿੱਚ ਕਜ਼ਾ ਦਾ ਹੱਥ ਹੈ, ਸ਼ਰਮ ਦੇ ਹੱਥ ਵਿੱਚ ਹਯਾ ਦਾ ਹੱਥ ਹੈ, ਅਜੀਬ ਮੰਜ਼ਰ ਆ ਖੁਮ ਤੇ ਸਰਵਰ ਨਬੀ ਦੇ ਹੱਥ ਵਿੱਚ ਖੁਦਾ ਦਾ ਹੱਥ ਕਿਹੜਾ ਕਰਕੇ ਹੈਦਰੀ, ਅਜੀਬ ਮੰਜ਼ਰ ਆ ਖੁਮ ਤੇ ਸਰਵਰ ਨਬੀ ਦੇ ਹੱਥ ਵਿੱਚ ਖੁਦਾ ਦਾ ਹੱਥ ਹੈ। ਬਖਨ ਬਖਨ ਜਾ ਲਈ ਇੱਧਰ ਤੱਕ ਸੁਣਿਆ ਹੈ, ਹਰ ਸਾਕਰ ਪੜਦਾ ਹੈ। ਅੱਜ ਅਗਲਾ ਹਿੱਸਾ ਮੇਰੇ ਕੋਲ ਸੁਣੋ, ਜਿਹੜਾ ਬੇਟਾ 57 ਸਾਲ ਮੈਂ ਮਹਿਫੂਜ਼ ਰੱਖੇ ਅੱਜ ਉਹ ਤਾਰੀ ਬਾਰਗਾਹ ਪੇਸ਼ ਕਰੇ। ਇਹਦੇ ਬਾਅਦ ਰਸੂਲ ਨੇ ਇੱਕ ਰੇਸ਼ਮੀ ਖੈਮਾ ਲਵਾਇਆ, ਫਾਲੋ ਕਰਾਇਆ ਸਹੀ ਹੁਣ ਮੇਰੀ ਗੁਫ਼ਤਗੂ ਹੁਕਮ, ਉਸ ਖੈਮੇ ਦੇ ਅੰਦਰ ਕਾਲੀਨ ਵਿਛਵਾਈ, ਕਾਲੀਨ ਵਿਛਵਾ ਕੇ ਨਬੀਆਂ ਦੇ ਸੁਲਤਾਨ ਨੇ ਦੋ ਤਕੀਏ ਰੱਖਿਆ, ਇੱਕ ਹੀ ਸਹਿਦਾ ਇੱਕ ਹੀ ਸਹਿਦਾ, ਇੱਕ ਤਕੀਏ ਦੀ ਟੇਕ ਜ਼ਹਰਾ ਦੇ ਬਾਬੇ ਕੀਤੀ ਹੈ, ਦੂਸਰਾ ਤਕੀਏ ਦੀ ਟੇਕ ਜ਼ਹਰਾ ਦਾ ਵਾਰਸ ਗਿਣ ਸ਼ਾਬਾਸ਼ ਮੇਰੀ ਗੁਫ਼ਤਗੂ ਤਲਖੀ ਨਾ ਹੋ ਸੀ, ਥੋੜ੍ਹਾ ਬੇਦਾਰ ਸੀ ਮੈਂ। ਅਬ ਦੋ ਫਿਰਾ ਤੱਕੀਏ ਦੀ ਟੇਕ, ਰੇਸ਼ਮੀ ਖੈਮਾ ਰੇਸ਼ਮੀ ਤੱਕੀਏ ਕਾਲੀਨ, ਨਬੀਆਂ ਤੋਂ ਸੁਲਤਾਨ ਹੁਕਮ ਦਿੱਤੇ ਸਾਰੇ 7,00,000 ਹਾਜੀ ਕਤਾਰ ਬਣਾਓ, ਫਰਮਾਇਆ ਸੁਲੇਮਾਨ ਕਾ
ایک ایک بندے کو بھیجو، میں نبی سامنے بیٹھا، وہ علی دے ہاتھ تے بیعت کرے دا بجے، میں گواہ بندا بجا مقام جی تو اگے ہاتھ ہاتھ رکھے سے بخر بخر جا جی رسول بارے لا میں گواہ یہ بھی گواہی دیتی پہ دے یہ بھی گواہی دیتی پہ دے یہ بھی مبارک دیتی یہ مبارک دیتی پہ دے یہ عمل مکمل تھا دو تین طالب تھا رکان خوم غریب تیسرے دن رسول تیاری کی دیئے وطن دی کم مکمل ہو گیا فرمان توحید پورا ہو گیا نکاح تیرے پاس راوے تیسرے دن رسول پہنچ گئے تھک کے بیٹھے ہو بندے کٹھے ہو گئے حارث بن نعمان فہری وہ آ گئے اس جگہ جڑی گل میں سنی مقام خوم قدیر تے یہ ہو گئی ہے تیرے بندے پریشان بیٹھے ہو میں کو دسو خیر ہے اچھا چلو ٹھیک ہے ٹھیک ہے پوچھنا چاہیے نا یا بسم اللہ حارث بن نعمان فہری وہ پوچھتا پہ ایک کام واقعی ہو جائے انہاں کے ہو جائے جڑے اللہ جنہیں منفی ذہن دی تو دیکھو اون دے قبلہ ذہن وچ گل محفوظ آئی جو رسول کئی بار اعلان کر چھوڑا کہ میں ہاں اللہ دی رحمت جتا میں ہوں ماں اللہ عذاب نہیں بھیجے دا ہکی گل وچ میں گل برابر نہ کیتی تے میں ساکری دی مہر ہی نہیں لگا کہ جتا میں ہوں ماں میں رحمت اللہ رحمت کی موجودگی وچ عذاب نہیں ملے گا ہن مر لکھا ہے یہ حارث بن نعمان ٹرتا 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 یہ رسول دے بغل دے نال رل بیٹھے ادھا لوگا ہو یہ جڑا کام رسول کرائے مقام خوم قدیر تے میں چیلنج پہ کرے نا اللہ کو بھائی اگر ایو ٹھیک ہے تو میں تجھے عذاب بھیجے اوندے زیر طالب حسین یا میں رسول دے نال رلا بیٹھا شیعہ سنی دوستوں سے سوائے ان گل مکیے آسمان تو پتھر کھٹھے سیدھا فنا تھی گئے پبلک جے میں گوئی کیا ہاں رسول جو ہی آ کیا ہاں میری موجودگی عذاب نہیں آ سکتا ماذا رسول غلط ہے کیا جنا لفظ غلط ہے فرمایا خاموش میں تو کو پوچھ دینا ڈائریکٹ ٹھیک ہے سر کہ جتھا میں ہو سا عذاب نہ ہو سی یہ ساری پبلک پریشان ہے میں رحمت کی موجودگی عذاب بھیجائی فرمایا رسول تو میرا محبوب ہے رسول ہے چوائس ہے میرا انتخاب ہے میری پسند ہے میرے عدل کو چیلنج نہ کر اور بایا اللہ پہ آدھا مزید بحث مت کر جتا علی دی محبت اور دشمنی دا سوال ہوئے میں اللہ کو قانون بدلنا پوے بدل لے ساتھ دشمن علی پتا اثر کر تو بات کر کر کے ہائے ناری شاباش تو جناب اتنا پڑھنا ہی میں گھنٹہ فضائل پڑھا نتیجہ ہی ہوا میں ساری زندگی یوں کام کیتا ہے نا میں تو رہے ذہن توڑ کے گل کیتی ہے الحمدللہ تو سا میرے معیار تے پورے اترے ہو وقت دی ضرورت آئی فضائل کہیں سمجھے بھی الیاس آیا ہے کہیں سمجھے نہیں آیا او میں پیچھو بیٹھا دا ہم نا میں بیٹھا رہی ہوں
ਮੈਂ ਕਿ ਕਿਬਲਾ ਮੌਲਾਨਾ ਮਸਾਹਿਬ ਪੜ੍ਹਦੇ ਹਨ, ਇਹ ਅੱਛੀ ਗੱਲ ਲਈ ਮੈਂ ਮਸਾਹਿਬ ਵਿੱਚ ਵੰਨਾ ਬੰਦੇ ਬੈਰੋ ਡੇਕ ਸਰ ਮਸਾਹਿਬ ਵਿੱਚ ਹਲਾਲ ਸੀ ਅਦਬ ਦੇ ਖਿਲਾਫ ਹੋਈ ਸਹੀ ਬੰਦਾ ਸ਼ੀਆ ਹੋਵੇ ਮਾਤਮੀ ਹੋਵੇ ਜਾਫਰੀ ਹੋਵੇ ਹੁਸੈਨੀ ਹੋਵੇ ਤੇ ਬੇਅਦਬ ਹੋਵੇ ਉਹਦੇ ਜੀ ਮਰਨ ਦਾ ਕਿਆ ਫਾਇਦਾ। ਮਖਸੂਸ ਮੌਜੂ ਹੈ ਜਨਾਬ ਅਮੀਰ ਹਸਨ ਦਾ। ਪਹਿਲੇ ਮੈਂ ਤਾਰਫ ਕਰਾਵਾਂ ਕਿ ਅਮੀਰ ਕੈਸਾ ਹੈ। ਮੈਂ ਮਸਾਇਬ ਦੀ ਦੁਨੀਆ ਚ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ। ਮੈਂ ਮਜ਼ਾਮੀਨ ਕਿਬਲਾ ਤਰਤੀਬ ਦਿੱਤੇ ਤੇ ਨੌਜਵਾਨ ਪੜ੍ਹ ਪੜ੍ਹ ਕੇ ਜ਼ਾਕਿਰ ਬਣ ਗਿਆ। ਅਬ ਨਿਗਾਹ ਮੇਰੇ ਪਾਸ ਰਾਵੇ ਇਵੇਂ ਮਸਜਿਦ ਮੈਂ ਦੇਖ ਰਿਹਾ ਮਸਜਿਦ ਨਬਵੀ ਜਿੱਥੇ ਰਸੂਲ ਬੰਦਾ ਹਨ ਸਰ ਉਹਦੇ ਪਿੱਛੋਂ ਇਵੇਂ ਦਰਵਾਜ਼ਾ ਹਾਂ ਆਲੇ ਮੁਹੰਮਦ ਇੱਕ ਹਰ ਇਹ ਮਸਜਿਦ ਹੈ। ਗੱਲ ਜ਼ਿਹਨ ਚ ਬੇਟਾ ਇਥੋਂ ਆਵੇ ਨਾ ਹਸਨੈਨ ਉਹ ਬਟੀ ਸਾਹਿਬ ਨਾਨਾ ਬਾਂਧ ਇੱਥੇ ਬਿਨ ਪੜਤੇ ਇੱਕ ਵਾਕਿਆ ਤਾਰੀਖੀ ਪੜਦਾ ਬੇਟਾ ਵਾਸ ਤਬਲੀਗ ਬੈਠੇ ਫਰਮਾਉਂਦੇ ਹਨ ਨਬੀਆਂ ਦਾ ਸੁਲਤਾਨ ਮਸਜਿਦ ਨਬਵੀ ਵਿੱਚ ਹੀ ਦਰਵਾਜ਼ੇ ਵਿੱਚੋਂ ਜਿਹੜਾ ਮੁਲਿਕਾ ਮਸਜਿਦ ਤੇ ਹਵੇਲੀ ਦਾ ਦਰਵਾਜ਼ਾ ਹੈ। ਹੁਣ ਮਸਜਿਦ ਤੇ ਸਾਈਦਾਂ ਦੇ ਘਰਾਂ ਦੇ ਨਿਸ਼ਾਨ ਕੋਈ ਨਹੀਂ। ਮੈਂ ਬੇਟਾ ਤੁਹਾਡੀ ਜਵਾਨੀ ਦੀ ਕਸਮ ਹੈ ਉਸੇ ਜਗ੍ਹਾ ਤੇ ਫਿਰਦਾ ਰਿਹਾ ਇੱਕ ਰਾਵਲਪਿੰਡੀ ਛਕੜੀਆਲੇ ਦਾ ਇੱਕ ਬੱਚਾ ਹੀ ਨੌਜਵਾਨ 13 ਸਾਲ ਤੋਂ ਰਹਿੰਦਾ। ਮੈਂ ਕਿਹਾ ਕਿ ਬੇਟਾ ਮੈਂ ਕੋਈ ਸਾਈਦਾਂ ਦੀ ਹਵੇਲੀ ਰੋ ਕੇ ਆਖਿਆ ਜਗ੍ਹਾ ਹੀ ਹੈ ਉਹ ਬਾਕੀ ਬਜ਼ੁਰਗ ਜ਼ਾਕਿਰ ਪੜਦੇ ਹਨ ਰਸੂਲ ਦੇ ਰੋਜ਼ੇ ਦਾ ਸਾਇਆ ਸਾਇਦਾਂ ਦੀ ਹਵੇਲੀ ਚ ਮੈਂ ਉੱਥੇ ਸਜੇ ਖਬੇ ਖੜ ਕੇ ਚੈੱਕ ਕੀਤੇ ਵਾਕਿਆ ਉਹਨਾਂ ਦੀ ਜ਼ਾਕਰੀ ਵੀ ਸਹੀ ਆਈ ਇਹ ਵਾਕਿਆ ਵੀ ਸਹੀ ਆ। ਹੁਣ ਸਰ ਨਿਸ਼ਾਨ ਕੋਈ ਨਹੀਂ ਸਾਇਦਾਂ ਦੇ ਉਹ ਘਰਾਂ ਦੇ ਨਿਸ਼ਾਨ ਮਸਜਿਦ ਦੀ ਮਸਜਿਦ ਔਰ ਇਹਨਾਂ ਸਾਇਦਾਂ ਦੀ ਹਵੇਲੀ ਪਲੇਟ ਹਾਊਸ ਕਿਉਂ ਕੀਤੀ ਹੈ ਮਸਜਿਦ ਦੀ ਤੌਸੀਅਤ ਚ ਇੱਕ ਲਫ਼ਜ਼ ਖਾਂ ਨੌਜਵਾਨ ਨਸਲ ਵਾਸਤੇ ਮੁਸਲਮਾਨਾਂ ਚੰਨਾ ਹੀ ਸਾਇਦਾਂ ਨੂੰ ਲੁੱਟੇ ਮਸਜਿਦ ਦੀ ਆੜ ਹੈ ਜੋ ਜਦਾਂ ਵੀ ਲੁੱਟਿਆ ਮਸਜਿਦ ਦੀ ਆੜ ਚ ਬੇਟਾ ਲੁੱਟੇ ਇਥੋਂ ਦੋ ਸ਼ਾਹਜ਼ਾਦੇ ਆਏ ਹਨ ਵਿਹੜੇ ਚੋਂ ਬਚਪਨ ਹੈ ਦੋਹਾਂ ਦਾ ਨਬੀਆਂ ਦਾ ਸੁਲਤਾਨ ਵਾਸ ਬੰਦ ਕਰ ਦਿੱਤੇ ਆ ਮੇਰਾ ਹਸਨ ਬਚੜਾ ਆ ਮੇਰਾ ਹੁਸੈਨ ਬਚੜਾ। ਲੋਕ ਹੈ ਕਿ ਬੇ ਕੋਈ ਰੱਖ ਮਾਰੀਏ ਅੱਛੀ ਗੁਫ਼ਤਗੂ ਬੈਠਾ ਕਰਦਾ ਹੈ ਬਾਲ ਆਏ ਗੱਲ ਛੋੜ ਦਿੱਤੀ ਫਰਮਾਇਆ ਖਾਮੋਸ਼ ਮੈਂ ਆਪੇ ਨਹੀਂ ਚੁੱਪ ਕਰ ਗਿਆ ਉਹ ਆਥ ਹੈ ਤਾਂ ਮੈਂ ਇਹਤਰਾਮ ਕਰਦਾ ਫਰਮਾਇਆ ਮੈਂ ਕਦਮ ਹੀ ਨਹੀਂ ਚਾਹੁੰਦਾ ਜਦ ਤੱਕ ਉਹ ਨਾ ਆਖੇ ਇੱਕ ਉਹ ਸਜੇ ਸਾਨੂੰ ਤੇ ਬਾਏ ਬੇਟਾ ਕੁਝ ਖੱਬੇ ਸਾਨੂੰ ਤੇ ਅਚਾਨਕ ਹਸਨ ਨਾਨੇ ਦੇ ਗੱਲ ਚ ਪਈ ਮੈਂ ਅਰੇ ਨਾਨਾ ਅਮੀਰ ਕਿਵੇਂ ਆਉਂਦੇ ਇਹ ਮੈਂ ਅਮੀਰ ਦੀ ਡੈਫੀਨੇਸ਼ਨ ਪਿਆ ਕਰਦਾ ਰਸੂਲ ਦੀ ਜ਼ਮਾਨ ਅਮੀਰ ਕਿਵੇਂ ਆਉਂਦੇ ਪੁੱਤਰ ਦੇ ਲੱਭ ਚੁੰਮ ਕੇ ਜ਼ਹਰਾ ਦਾ ਬਾਬਾ ਫਰਮਾਇਂਦੇ ਅਮੀਰ ਇਵੇਂ ਹੁੰਦੇ ਜਿਵੇਂ ਤੂੰ ਆਈ ਨਾਨੇ ਦੀ ਚੋਰੀ ਛੋੜ ਕੇ ਹੁਸੈਨ ਦੂਰ ਇੱਥਾ ਖੜਾ ਨਾਨਾ
تکلیف کر ہن وضاحت کر غریب کی میں ہوندن جھوٹ ہمارا پنجتر پاک قبر چ میرے وارث لا بنن نبیاں دے سلطان امام اللہ کے فرمائے غریب کو آدن جدی لاش تے بھیڑی رو نہ سکے امام دے سامنے جام ہے
ਤੂੰ ਗਾਇਬ ਨਹੀਂ ਜਾਣਦਾ। ਸਰਬਤ ਸਾਹਮਣੇ ਫਰਮਾਇਆ ਰਿਜ਼ਨ ਬੇ ਰਜ਼ਾ ਹੀ ਤਸਲੀਮਨ ਬੇ ਅਮਰ ਹੀ ਵਤ ਪੜਦਾ ਹੈ ਬਿਸਮਿਲਲਾ ਜੀ ਜੇ ਮੈਂ ਪੜਦਾ ਫਰਮਾਇਆ ਰਿਜ਼ਨ ਬੇ ਰਜ਼ਾ ਹੀ ਤਸਲੀਮਨ ਬੇ ਅਮਰ ਹੀ ਵਤ ਫਰਮਾਇਆ ਇਨਨਾ ਲਿਲਾਹਿ ਵ ਇਨਨਾ ਇਲੈਹਿ ਰਾਜਿਊਨ। ਮੁਕੰਮਲ ਤਹਿਕੀਕ ਹੈ ਮਸਾਇਬ ਦੀ ਦੁਨੀਆ ਵਿੱਚ ਸਰ ਇਹ ਉਹ ਅਜ਼ਹਾਰ ਹੈ ਜਿਹੜੇ ਇਮਾਮ ਹਸਨ ਕੋ ਮਿਲੀ ਹੈ, ਇਹ ਅਜ਼ਹਾਰ ਸੇਮ ਇਮਾਮ ਰਜ਼ਾ ਕੋ ਮਿਲੀ ਹੈ, ਸੇਮ ਹੀ ਅਜ਼ਹਾਰ ਇਮਾਮ ਮੂਸਾ ਕਾਜ਼ਮ ਕੋ, ਇਹ ਰੂਮ ਵਿੱਚ ਤਿਆਰ ਹੋਈ ਹੈ। ਸਪਾ ਸਲ ਮੰਗਵਾਈਏ ਇਮਾਮ ਹਸਨ ਕੋ ਸੱਤਵੀਂ ਵਾਰੀ ਅਜ਼ਹਾਰ ਮਿਲਦੀ ਪਈ ਹੈ, ਛੇ ਵਾਰੀ ਪਹਿਲੇ ਮਿਲੀ ਹੈ, ਇਹ ਸੱਤਵੀਂ ਵਾਰੀ ਜ਼ਹਰ ਨੂੰ ਅਰਬੀ ਵਿੱਚ ਬਿਸ਼ਰਾਕ ਦਿਨ ਪਰਸ਼ੀਅਨ ਵਿੱਚ ਬੀਸ਼ਾ ਦਿਨ ਇੰਗਲਿਸ਼ ਵਿੱਚ ਇਹਦਾ ਨਾਮ ਹੈ ਐਕੋ ਨਾਈਟ ਔਰ ਉਰਦੂ ਵਿੱਚ ਇਹਦਾ ਨਾਮ ਹੈ ਮਿੱਠਾ ਤੇਲੀਆ। ਇਹ ਇਹਦਾ ਨਾਮ ਹੈ, ਇਹਦੀ ਤਾਸੀਰ ਹੈ ਸਰ ਇਹ ਜ਼ਹਿਰ ਦਾ ਇੱਕ ਕਤਰਾ ਗੱਲ ਸਮਝਾਏ ਦੂਧ ਆਵਰ ਜਾਨਵਰ ਯਾਨੀ ਭੈਂਸ ਜਾਂ ਗਾਏ ਪਿਲਾਓ ਨਹੀਂ ਸਿੰਘ ਤੇ ਲਾਓ, ਉਹ ਜਾਨਵਰ ਥਣਾ ਵਿੱਚ ਦੁੱਧ ਰਾੜੇ ਸੀ ਖੂਨ ਦੇ ਸੀ ਸੱਤ ਕਤਰੇ ਦਿੱਤਾ ਜਿਗਰ ਕੱਟੀ ਲੱਗ ਗਏ ਇਮਾਮ ਦੇ ਮੁੱਠੀ ਗੁੱਡੀ ਲੱਗ ਗਏ, ਇਹ ਹੋਠ ਨੀਲੇ ਹੋ ਜਾ ਗਏ, ਇਹ ਅੱਖਾਂ ਜ਼ਰਦ ਹੋ ਜਾ ਗਏ, ਚਿਹਰੇ ਤੇ ਜ਼ਰਦੀ ਆਉਂਦੀ ਗਈ। ਇਹ ਲਫ਼ਜ਼ ਸਾਡਾ ਇਮਾਮ ਦੇ ਇਹ ਹਰ ਮਸਾਂ ਵਿੱਚੋਂ ਖੂਨ ਨਿਕਲਣ ਲੱਗਾ। ਜ਼ਿਆਦਾ ਰਿਵਾਇਤ ਅਸੀਂ ਰੂਮੀ ਹੈ ਜਿਵੇਂ ਮੈਂ ਪੜ੍ਹੇ ਗੋ ਇਹ ਰੋਮਾਨੀ ਕੋ ਫਾਇਦਾ ਨਹੀਂ ਦਿੰਦਾ, ਇਹ ਬੇਹਯਾਈ ਦਾ ਰੂਨੀ ਹੈ। ਅਗੋ ਇਮਾਮ ਵਜ਼ਾਹਤ ਕੀਤੀ ਹੈ ਫਰਮਾਇਆ ਚੌਦਾ ਤੈਂ ਜੋ ਮੈਂ ਕੋ ਜ਼ਹਿਰ ਦਿੱਤਾ ਹੈ ਮੈਂ ਤੇਰਾ ਚੰਗਾ ਵਾਰਸ ਨਾ ਤੈਂ ਮੈਂ ਗਰੀਬ ਤੇ ਜ਼ੁਲਮ ਕੀਤਾ। ਫਰਮਾਇਆ ਜਿਸ ਮਕਸਦ ਅਤਾਤ ਤਵੱਜੋ ਤੈਂ ਮੈਂ ਕੋ ਜ਼ਹਿਰ ਦਿੱਤੀ ਹੈ ਮੈਂ ਇਮਾਮ ਆ ਮੈਂ ਜਾਣਦਾ ਤੂੰ ਮਕਸਦ ਦੇ ਕਾਮਯਾਬ ਹੀ ਨਾ ਹੋ ਸਕੇ ਤੈਂ ਮੇਰੇ ਬਾਲ ਜਤੀਬ ਕੀਤਨ ਜਾ ਤੇਰਾ ਮੇਰਾ ਫੈਸਲਾ ਅੱਲਾ ਦੀ ਬਾਰਗਾਹ ਚ। ਇਹ ਇਤਨੇ ਲਫ਼ਜ਼ ਬਤੂਲ ਦੇ ਪੁੱਤਰ ਆਖ ਕੇ ਨਾ ਦੀਵਾਰਾਂ ਦੇ ਟੇਕ ਗਿਣ ਕੇ ਮਜ਼ਮੂਨ ਸੁਣੋ ਜ਼ਰਾ ਦੀਵਾਰਾਂ ਦੇ ਟੇਕ ਗਿਣ ਕੇ ਭੱਟੀ ਸਾਹਿਬ ਮੇਰਾ ਬੜਾ ਪੁਰਾਣਾ ਮਿਹਰਬਾਨ ਹੈ ਚੰਗਾ ਕੀਤਾ ਸੀ ਅੱਛੇ ਮੌਜੂ ਵਾਸਤੇ ਮੈਂ ਕੁਛ ਸੱਦਿਆ ਸੀ ਬਹੁਤ ਘੱਟ ਪੜ੍ਹਨ ਜ਼ਾਕਿਰ ਹੈ ਇਸੇ ਸਬਜੈਕਟ ਕੋ ਮੈਂ ਚਾਹੁੰਦਾ ਕੌਮ ਦੇ ਬੱਚਿਆਂ ਨੂੰ ਸਮਝਾਵਾਂ ਦੀਵਾਰਾਂ ਦੀ ਟੇਕ ਗਿਣ ਕੇ ਬੇਟਾ ਨਾਲੇ ਦੀ ਸਲਾਹੀ ਤੇ ਆਏ ਇਹ ਰੂਹ ਹੱਥ ਕਬਰ ਤਰਾਕਿਆ ਦੇ ਜਾਗ ਅਮੀਰ ਪੁੱਤਰ ਮਿਲਾ ਲਾਏ ਜ਼ਹਿਰ ਦੀ ਸ਼ਿੱਦਤ ਜ਼ਿਆਦਾ ਹੈ ਅਗਰ ਤੈਨੂੰ ਆਵਾਂ ਪਾਸੇ ਨਾਲ ਕਬਰ ਦੀ ਜਾ ਦੇ ਸੇ ਦਰਵਾਜ਼ਾ ਨੀ ਬਾਬੇ ਜਬਰੀਲ ਜਦੋਂ ਜਬਰੀਲ ਵਹਿ ਗਿਣ ਕੇ ਆਉਂਦਾ ਹੀ ਦਰਵਾਜ਼ੇ ਤੋਂ ਹਸਨ ਟੁਰ ਰਹੇ ਇਹ ਇਵੇਂ ਸਿੱਧੀ ਜਨਤ ਉਲ ਬਕੀ ਹੈ ਸਿੱਧਾ ਮਾਂ ਦੀ ਕਬਰ ਤੇ ਆਏ ਪਹਿਲਾਂ ਸਾਨੂੰ ਟੇਕੇ ਸਵਾਲੂ ਜਾ
ਮਾਦੇ ਕਬਰ ਮਹਾਨ ਆਲਾ ਕੇ ਦਾ ਮਜਾਗ ਅਮੀਰ ਪੁੱਤਰ ਮਿਲਣ ਓਏ ਸਿਆਲ ਕੋਟ ਵਾਲਿਓ ਮਾਮਾ ਮਾਮਾ ਹੋ ਦਿਆਂ ਲਫ਼ਜ਼ ਅਮੀਰ ਹੈ ਕਬਰ ਹਲੀ ਹੈ ਕਮਰ ਦੀ ਬਹਿ ਰਹੇ ਸਹਰਾ ਦਾ ਪਾਸੇ ਬਹੁਤ ਚਬਾਏ ਪਰ ਮੈਂ ਹਸਨ ਮਾਂ ਦੇ ਸਾਹਮਣੇ ਨਾ ਰੋ ਕਿਉਂ ਰੋਂਦਾ ਹੈ ਅੰਮਾ ਦੱਸਣ ਆਇਆ ਮੈਂ ਕੋਈ ਸੱਤਵੀਂ ਵਾਰ ਜ਼ਹਿਰ ਮਿਲੀ ਹੈ ਮੇਰੇ ਸਾਇਨ ਠਾ ਭਰ ਕੇ ਆ ਦੀਏ ਤਾਂ ਕੋਈ ਜ਼ਹਿਰ ਮਿਲਦੀ ਰਹੀ ਹੈ ਮੈਂ ਦੇਖਦੀ ਰਹੀ ਹਾਂ ਹਸਨ ਆਦੇ ਜਲਦੀ ਕਰ ਕਾਸਮ ਦੀ ਮਾਂ ਮੇਰੇ
صدقے تھی وہاں ਤਲਵਾਰ
ਆਈਏ ਜ਼ੈਨਬ ਦੇ ਪੈਰਾਂ ਤੇ ਰੱਖਿਆ ਤੇ ਮੇਰੀ ਮਾਂ ਦੀ ਚਾਦਰ ਲਈ ਹੋਰ ਮੈਂ ਤਲਵਾਰ ਦੇ ਸਾਡਾ مسلمان سامنے آئے ادھر حسین کھے پھر آد دفان تاری جوانی کی قسم ہے اگا وت کیا کہیں اجازت نال حسین Yeah.